ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਆਓ ਜੀ ਬੈਠੋ ਜੀ ਬੈਠੋ। ਬਾਕੀ ਤੁਸੀਂ ਗੱਲ ਕਰ ਲਓ, ਮੈਨੂੰ ਇਹ ਰਸਤਾ ਮੰਜੂਰ ਆ। ਅਸੀਂ ਸਰਦਾਰਨੀ ਜੀ ਵਧਾਈਆਂ ਹੋਣ, ਮੁੰਡੇ ਨੂੰ ਕੁੜੀ ਪਸੰਦ ਹੈ, ਸਾਨੂੰ ਰਸਤਾ ਮਨਜ਼ੂਰ ਹੈ। ਤੁਸੀਂ ਹੁਣ ਪੱਕਾ ਕਰੋ ਵਿਆਹ ਦਾ ਦਿਨ। ਇੱਕ ਮਿੰਟ ਸਰਦਾਰ ਜੀ, ਰਿਸ਼ਤਾ ਪੱਕਾ ਹੋਣ ਤੋਂ ਪਹਿਲਾਂ ਸਾਡੀ ਵੀ ਇੱਕ ਮੰਗ ਸੁਣ ਲਵੋ। ਸਰਦਾਰਨੀ ਜੀ, ਇਹ ਕੀ ਕਹਿ ਰਹੇ ਹੋ, ਕੁੜੀ ਵਾਲਿਆਂ ਦੀ ਵੀ ਕੋਈ ਮੰਗ ਹੁੰਦੀ ਹੈ? ਹਾਂ ਸਰਦਾਰ ਜੀ, ਸਾਡੀ ਵੀ ਇੱਕ ਮੰਗ ਹੈ। ਪਹਿਲਾਂ ਮੈਨੂੰ ਇਹ ਦੱਸੋ ਕਿ ਮੇਰੀ ਕੁੜੀ ਦੇ ਵਿਆਹ ਤੇ ਕਿਹੜਾ ਫੋਟੋ ਸਟੂਡੀਓ ਲੈ ਕੇ ਆਓਗੇ? ਜੇ ਤਾਂ ਸਿਕੰਦਰ ਮਾਨ ਫੋਟੋ ਸਟੂਡੀਓ ਸੰਗਤਪੁਰੇ ਵਾਲੇ ਨੂੰ ਲੈ ਕੇ ਆਓਗੇ ਤਾਂ ਸਾਨੂੰ ਇਹ ਰਸਤਾ ਮਨਜ਼ੂਰ ਆ। ਜੇ ਕੋਈ ਹੋਰ ਫੋਟੋ ਸਟੂਡੀਓ ਲੈ ਕੇ ਆਓਗੇ ਤਾਂ ਸਾਡੀ ਕੋਈ ਨਾ ਹੈ ਸਰਦਾਰ ਜੀ। ਭੈਣ ਜੀ, ਇਹ ਤੁਸੀਂ ਕਹਿ ਰਹੇ ਹੋ, ਫੋਟੋਗ੍ਰਾਫਰ ਅਸੀਂ ਉਹੀ ਲੈ ਕੇ ਆਵਾਂਗੇ ਜਿਸ ਤੋਂ ਅਸੀਂ ਪਹਿਲਾਂ ਕੰਮ ਕਰਵਾਉਂਦੇ ਹਾਂ। ਨਹੀਂ ਭੈਣ ਜੀ, ਅੱਜ ਤੱਕ ਮੁੰਡੇ ਵਾਲੇ ਨੇ ਹੀ ਮੰਗ ਰੱਖੀ ਹੈ ਕਾਰ, ਮੋਟਰਸਾਈਕਲ, ਸਕੂਟਰ ਦੀ। ਪਰ ਸਰਦਾਰਨੀ ਜੀ, ਤੁਸੀਂ ਕਿਹੜੀ ਮੰਗ ਰੱਖ ਲਈ? ਰਸਤੇ ਨੂੰ ਜਵਾਬ ਦੇ ਜਾ ਰਹੇ ਹੋ? ਸਾਡੀ ਤਾਂ ਇੱਕੋ ਇੱਕ ਮੰਗ ਆ ਵੀਰ ਜੀ, ਵਿਆਹ ਤੇ ਸਿਕੰਦਰ ਮਾਨ ਡਿਜੀਟਲ ਫੋਟੋ ਸਟੂਡੀਓ ਹੀ ਲੈ ਕੇ ਆਇਓ, ਜਿਹੜਾ ਕਿ ਵਧੀਆ ਢੰਗ ਤਰੀਕੇ ਨਾਲ ਵਿਆਹ ਦੀ ਵੀਡੀਓ ਬਣਾਉਂਦਾ ਹੈ। ਵਾਹ ਰੱਬਾ ਮੇਰਿਆ, ਇਹ ਸਿਕੰਦਰ ਮਾਨ ਡਿਜੀਟਲ ਫੋਟੋ ਸਟੂਡੀਓ ਸੰਗਤਪੁਰੇ ਵਾਲੇ ਨੂੰ ਮੈਂ ਆਪਣੇ ਮੁੰਡੇ ਦੇ ਵਿਆਹ ਤੇ ਜ਼ਰੂਰ ਲੈ ਕੇ ਆਊਂਗਾ। ਉਹ ਜਿਹਦਾ ਨਾਂ ਹੀ ਇੰਨਾ ਚੱਲਦਾ, ਉਹ ਕੰਮ ਕਿੰਨਾ ਵਧੀਆ ਕਰਦਾ ਹੋਊਗਾ। ਮੈਂ ਤਾਂ ਅੱਜ ਹੀ ਜਾਣਾ ਸਿਕੰਦਰ ਮਾਨ ਡਿਜੀਟਲ ਫੋਟੋ ਸਟੂਡੀਓ ਕੋਲੇ ਆਪਣੇ ਮਨਿੰਦਰ ਦੇ ਵਿਆਹ ਦਾ ਪ੍ਰੋਗਰਾਮ ਬੁੱਕ ਕਰਾਉਣਾ। ਠੀਕ ਹੈ ਜੀ, ਠੀਕ ਆ। ਚੰਗਾ ਸਰਦਾਰਨੀ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।